ਮੈਂ ਇਨਸ਼ਾਅੱਲਾ ਸੁਣਦਾ ਬਹੁਤ ਅੱਛਾ ਵਾਂ, ਖਾਣਾ ਵੀ ਮੈਨੂੰ ਪਤਾ। ਤੁਸੀਂ ਨਾ ਗਵਾਈਏ ਹੋ ਨਾ ਸੁਣਵਾਈਏ, ਤੁਸੀਂ ਚਕਵਾਈਏ ਹੋ ਐਵੇਂ ਸਿੰਗਰ ਦੇ ਪੈਸੇ 'ਚ। ਬਾਹਰਲੀਆਂ ਸ਼ੈਵਾਂ ਨੇ ਵੀ ਸੁਣਿਆ, ਇਹ ਵਾਕਈ ਗੱਲ ਠੀਕ ਆ ਜੀ? ਲਓ ਜੀ, ਅੱਬਾ ਜੀ ਨੂੰ ਸੁਣਿਆ ਤਾਂ ਸਾਨੂੰ ਵੀ ਤਾਂ ਸੁਣਨ ਡਏ ਆ। ਆ ਦੇਖੋ ਨਾ ਸਾਹਮਣੇ ਬੈਠੇ ਤੈਨੂੰ ਪਰਸੋਂ ਤੈਨੂੰ ਖਾ ਕੇ ਨਹੀਂ ਸੀ ਆਉਂਦੇ, ਕਹਿੰਦਾ ਬਹੁਤਾ ਖਾ ਬੈਠਾ। ਅੱਛਾ ਗੋਗਾ ਜੀ, ਵਿਆਹਾਂ ਸ਼ਾਦੀਆਂ 'ਤੇ ਲੋਕੀ ਧੀਆਂ ਭੈਣਾਂ ਜਿਹੜੀ ਮਹਿੰਦੀ ਲਾਉਂਦੀਆਂ ਨੇ, ਹਾਂਜੀ ਹਾਂਜੀ, ਬੜਾ ਪੁਰਾਣਾ ਟ੍ਰੈਡੀਸ਼ਨਲ ਹੈ। ਚਿਲਤਨ ਪਿਓਰ ਵਾਲਿਆਂ ਦੀ ਇਹ ਵੀ ਮਹਿੰਦੀ ਹੈ, ਹਿਨਾ ਮਹਿੰਦੀ ਇਹਦਾ ਨਾਂ। ਹਿਨਾ ਮਹਿੰਦੀ, ਹਿਨਾ ਤਾਂ ਪਹਿਲਾਂ ਹੀ ਮਹਿੰਦੀ ਹੈ। ਹਾਂ, ਲੇਕਿਨ ਹਿਨਾ ਮਹਿੰਦੀ। ਆਹੋ, ਅੱਛਾ ਇਹ ਅੱਛੀ ਹੈ ਚਿਲਤਨ ਵਾਲੀ। ਚਿਲਤਨ ਪਿਓਰ ਵਾਲਿਆਂ ਦੀ ਮਤਲਬ ਪਿਓਰ ਮਹਿੰਦੀ ਹੈ। ਵਾਓ, ਇਹਦੇ 'ਚ ਕੋਈ ਐਸੀ ਦੋ ਨੰਬਰ ਚੀਜ਼ ਨਹੀਂ ਪਾਈ ਉਹਨਾਂ ਨੇ। ਇਹ ਮਹਿੰਦੀ ਤੁਸੀਂ ਇੱਥੇ ਵੀ ਲਿਖਾ ਸਕਦੇ ਹੋ, ਮਹਿੰਦੀ ਦੇ ਨਾਲ ਜੋ ਮਰਜ਼ੀ, ਸ਼ਾਮ ਦੀ ਜਾਂ ਈਦ ਮੁਬਾਰਕ, ਐਸ ਮਹਿੰਦੀ ਨਾਲ ਲਿਖ ਸਕਦੇ ਹੋ। ਮੈਂ ਭੇਡੂੰਗਾ ਮਸਲਾਂ, ਮੇਰੇ 'ਤੇ ਈਦ ਮੁਬਾਰਕ ਇੱਥੇ ਲਾ ਲਵੇ ਤਾਂ ਤੇਰੀ ਸਾਰੀ ਗਰਮੀ ਚੁੱਕੀ ਜਾਏ। ਯਾਨੀ ਕਿ ਹਿਨਾ ਮਹਿੰਦੀ ਅੱਛੀ ਆ। ਅੱਛੀ ਜੀ, ਚਿਲਤਨ ਪਿਓਰ ਵਾਲਿਆਂ ਦੀ ਮਹਿੰਦੀ ਹੈ, ਜਿਹੜਾ ਮਰਜ਼ੀ ਲਾ ਲਓ। ਨਾਜ਼ਰੀਨ, ਇਹਨੂੰ ਲਾਜ਼ਮੀ ਯੂਜ਼ ਕਰਨਾ, ਚਿਲਤਨ ਪਿਓਰ ਵਾਲਿਆਂ ਦੀ ਹਿਨਾ ਮਹਿੰਦੀ। ਅਤੇ ਚਲੀਏ ਹੁਣ ਆਪਾਂ ਵੀਡੀਓ 'ਤੇ। ਅੱਖ ਨਾ ਕੋਈ ਚਪਕਾਵੇ, ਮੋਬਾਈਲ ਨੂੰ ਪੜਥੂ ਪਾਵੇ, ਇਹਨੂੰ ਹਰ ਵੇਲੇ ਵੇਖੀ ਜਾਵੇ ਲਬੇਲਾ ਟੀਵੀ। ਗੱਲ ਸੁਣ ਮੇਰਾ ਪੁੱਤ ਮੇਰਾ ਚਾਹਨੇ, ਸਾਰੀ ਦੁਨੀਆ ਗਈ ਇਹਨੂੰ ਮਾਨੇ, ਇਹ ਚੈਨਲ ਨੰਬਰ 1 ਏ ਲਬੇਲਾ ਟੀਵੀ। ਤੰਗੀ ਦੇ ਹਾਲਾਤਾਂ ਵਿੱਚ ਸਭ ਨੂੰ ਹਸਾਵੇ, ਲੋਕਾਂ ਦੇ ਹਾਸੇ ਲਈ ਜਿਹੜਾ ਹਰ ਸ਼ਹਿਰ ਵਿੱਚ ਜਾਵੇ, ਉਹ ਲਬੇਲਾ ਏ। ਤੰਗੀ ਦੇ ਹਾਲਾਤਾਂ ਵਿੱਚ ਸਭ ਨੂੰ ਹਸਾਵੇ, ਲੋਕਾਂ ਦੇ ਹਾਸੇ ਲਈ ਜਿਹੜਾ ਹਰ ਸ਼ਹਿਰ ਵਿੱਚ ਜਾਵੇ, ਉਹ ਅਲਬੇਲਾ ਏ। ਹੋਏ ਤੇ ਜੁਗਤਾਂ ਦੀ ਬਣ ਦਿੱਕਤਾਂ, ਹੋਏ ਤੇ ਵਿਕਿਆਂ ਦਾ ਨਹੀਂ ਕਾਰੋਬਾਰ, ਹੋਏ ਨੂੰ ਵੇਖਦੇ ਸਮੁੰਦਰੋਂ ਪਾਰ। ਅਲਬੇਲਾ ਟੀਵੀ, ਅਲਬੇਲਾ ਟੀਵੀ, ਵੇਖੋ ਜੀ, ਵੇਖੋ ਜੀ, ਵੇਖੋ ਜੀ, ਅਲਬੇਲਾ ਟੀਵੀ। ਅਸਲਾਮ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ ਅਲਬੇਲਾ ਟੀ ਵੀ, ਅਤੇ ਅੱਜ ਮੈਂ ਜਿਸ ਜਗ੍ਹਾ 'ਤੇ ਬੈਠਾ ਵਾਂ, ਮੈਂ ਜ਼ਿੰਦਗੀ 'ਚ ਕਦੀ ਸੋਚਦਾ ਹੁੰਦਾ ਸੀ ਅਤੇ ਅੱਜ ਰੱਬ ਨੇ ਉਹ ਦਿਨ ਵਿਖਾ ਦਿੱਤਾ ਹੈ। ਜੀ ਹਾਂ ਨਾਜ਼ਰੀਨ, ਇਸ ਵੇਲੇ ਮੈਂ ਤਫੈਲ ਨਿਆਜ਼ੀ ਸਾਹਿਬ ਦੇ ਘਰ ਬੈਠਾ। ਸਾਡਾ ਚਿੜੀਆਂ ਦਾ ਜੰਮਾ ਵੇ ਬਾਬਲਾ ਵੇ, ਸਾਡਾ ਚੰਬਾ ਅਸਾਂ ਉੱਡ ਜਾਣਾ। ਜਿੱਥੇ ਹਰ ਵੇਲੇ ਸੁਰਾਂ ਦੀ ਮਾਲਾ ਲੋਕ ਜਪਦੇ ਰਹਿੰਦੇ ਨੇ, ਅਤੇ ਸੁਰਾਂ ਦੇ ਸ਼ਹਿਨਸ਼ਾਹ ਤਾਂ ਚਲੇ ਗਏ, ਲੇਕਿਨ ਉਹਨਾਂ ਦੀ ਲੈਗਸੀ ਨੂੰ ਅੱਗੇ ਲੈ ਕੇ ਉਹਨਾਂ ਦੇ ਫਰਜ਼ੰਦ ਮੇਰੇ ਕੋਲ ਨੇ ਇਸ ਵੇਲੇ, ਜਵੇਰ ਨਿਆਜ਼ੀ ਸਾਹਿਬ ਔਰ ਬਾਬਰ ਨਿਆਜ਼ੀ ਸਾਹਿਬ। ਮੈਂ ਫੰਬਲ ਹੋ ਰਿਹਾ ਗੋਗੇ, ਕਿਉਂਕਿ ਇੱਥੇ ਜਾ ਨਹੀਂ ਹੈਗੀ ਗੱਲ ਕਰਨ ਦੀ। ਮੈਂ ਕਹਿੰਦਾ ਵੀ ਤੁਹਾਡੀ ਆਵਾਜ਼ ਤਾਂ ਸਾਜੀ ਲੱਗ ਰਿਹਾ ਵਾ, ਵੀ ਤੁਸੀਂ ਨਾ ਹਟ ਜਾਓ। ਇਹਦੀ ਨਾ ਕੰਪੇਅਰਿੰਗ ਜਿਹੜੀ ਤੁਹਾਨੂੰ ਚੜ੍ਹੀ ਆ, ਇੱਥੇ ਨਹੀਂ ਕੁਛ ਬਣਨਾ। ਜਿਹੜੇ ਸਟਾਰ ਲੋਕ ਹੁੰਦੇ ਨਾ, ਉਹਨਾਂ ਦਾ ਆਪਣਾ ਇੱਕ ਦਬਦਬਾ ਹੁੰਦਾ, ਜਿੱਦਾਂ ਤੁਹਾਡਾ ਹੈ ਨਹੀਂ, ਅਤੇ ਉਹਨਾਂ ਦਾ ਹੈ ਵਾ। ਨਹੀਂ ਨਹੀਂ, ਇਹ ਤਾਂ ਅਸੀਂ ਤਾਂ ਇਹਨਾਂ ਦੀਆਂ ਮਤਲਬ ਸਮਝੋ ਕਿ ਮੈਂ ਤੁਹਾਨੂੰ ਹੁਣ ਕੀ ਦੱਸਾਂ। ਕੀ ਦੱਸੇਗਾ ਤੂੰ ਮੈਨੂੰ, ਮਸਲਨ ਕੀ ਆਉਂਦਾ, ਕੀ ਤੈਨੂੰ ਕੀ ਦੱਸੇਗਾ? ਇਹਨਾਂ ਦੇ ਸਾਹਮਣੇ ਜਿਹੜੀ ਸ਼ਖਸੀਅਤ ਬੈਠੀਆਂ ਨੇ, ਇਹ ਉਹ ਨੇ ਜਿਹੜੇ ਜਿਹੜੇ ਕਹਿੰਦੇ ਨਾ ਕਾਲਾ ਪਾਣੀ, ਅਤੇ ਉਹ ਤੋਂ ਅੱਗੇ ਕੁਛ ਨਹੀਂ ਹੁੰਦਾ। ਹਾਂਜੀ, ਉਹ ਹਸਤੀਆਂ ਬੈਠੀਆਂ ਵਾ, ਮਿਊਜ਼ਿਕ ਇਹਨਾਂ ਤੋਂ ਅੱਗੇ ਬਸ ਇਨਾਫ ਆ। ਬਿਲਕੁਲ, ਸੁਰ ਤਾਂ ਲੜ ਜਾਂਦਾ ਨਾ ਫਿਰ, ਤੁਹਾਨੂੰ ਪਤਾ ਜੀ, ਸੁਰ ਸਾਡੇ ਅੰਦਰ ਇੱਕ ਸੁਰ ਐਸਾ ਚੱਲ ਰਿਹਾ। ਸੁਰ ਦੇ ਬਾਦਸ਼ਾਹ ਬੈਠੇ ਆ। ਅਤੇ ਤੁਸੀਂ ਠਹਿਰ ਜਾਓ, ਤੁਸੀਂ ਕੀ ਬਰਮਿੰਗਮ ਆਏ ਹੋ, ਇਸਲਾਮਾਬਾਦ ਹੀ ਆਏ ਹੋ ਤੁਸੀਂ? ਲਾ ਦਿਓ, ਥੋੜ੍ਹਾ ਜਿਹਾ ਹਲਕਾ ਕਰ ਲਓ ਆਪਣੇ ਆਪ ਨੂੰ। ਇਹਨਾਂ ਹੁੰਦਾ ਚੱਲਦਾ ਵਾ ਇਸ ਤਰ੍ਹਾਂ, ਜਦੋਂ ਮਿਊਜ਼ੀਕਲ ਲੋਕਾਂ 'ਚ ਤੁਸੀਂ ਬਹਿੰਦੇ ਹੋ ਨਾ, ਹਾਂਜੀ, ਫਿਰ ਥੋੜ੍ਹਾ ਜਿਹਾ ਨਫੀਸ ਤੁਸੀਂ ਆਪਣੇ ਆਪ ਨੂੰ ਸ਼ੋਅ ਕਰਨਾ ਵੀ ਯਾਰ ਇਹ ਵੀ ਖਾਨ ਸਾਹਿਬ ਜ਼ਰਾ, ਅਤੇ ਜ਼ਰਾ ਅਗਰ ਸਰਦੀ ਜ਼ਿਆਦਾ ਲੱਗ ਰਹੀ ਹੈ ਸਰ। ਦੇਖਣ ਡਿਆ ਬਾਹਾਂ 'ਤੇ ਲਾਈਨਾਂ ਜਿਹੜੀਆਂ ਨੇ, ਇਹ ਕੋਈ ਇਹਨਾਂ ਦਾ ਲੱਗਦਾ ਕੋਈ ਮੂੰਹ ਦਾ ਰਸਤਾ ਦੱਸਣ ਡਈਆਂ ਨੇ, ਕੀ ਇਹ ਲਾਈਨਾਂ ਦਾ ਥੋੜ੍ਹਾ ਜਿਹਾ ਇੱਥੇ ਰੋਸ਼ਨੀ ਪਾਓ। ਇਹਦੀਆਂ ਜਿਹੜੀਆਂ ਨਸੀਬਾਂ ਦੀਆਂ ਲਾਈਨਾਂ ਨੇ ਉਹ ਜੈਕਟ 'ਤੇ ਆ ਗਈਆਂ। ਲੇਕਿਨ ਕਿਆ ਬਾਤ, ਕਿਆ ਬਾਤ, ਗੋਗਾ ਕਮਾਲ ਟੈਲੈਂਟਡ ਆਦਮੀ ਹੈ ਜੀ ਜੀ ਜੀ, ਔਰ ਕਿਆ ਬਾਤ ਹੈ, ਕਿਆ ਬਾਤ ਹੈ, ਕਾਹਦਾ ਟੈਲੈਂਟ ਰਹਿ ਗਿਆ, ਕਿਆ ਬਾਤ ਹੈ ਜੀ। ਇੱਕ ਕਲਾਕਾਰ ਜਿਹੜੇ ਮਿਊਜ਼ਿਕ ਨੂੰ ਪਲੇਅ ਕਰਦੇ ਜਾਂ ਗਾਉਂਦੇ ਆ, ਉਹ ਇੱਕ ਅਲੱਗ ਸ਼ੋਭਾ ਹੁੰਦਾ, ਇੱਕ ਸੁਣਵਈਆਂ ਦਾ ਲੈਦਾ ਹੁੰਦਾ। ਮੈਂ ਇਨਸ਼ਾਅੱਲਾ ਸੁਣਦਾ ਬਹੁਤ ਅੱਛਾ ਵਾਂ, ਖਾਣਾ ਵੀ ਮੈਨੂੰ। ਤੁਸੀਂ ਨਾ ਗਵਾਈਏ ਹੋ ਨਾ ਸੁਣਵਾਈਏ, ਤੁਸੀਂ ਚਕਵਾਈਏ ਹੋ,
ਐਵੇਂ ਸਿੰਗਰ ਦੇ ਪੈਸੇ ਚੁੱਕ ਲੈਣੇ ਅਤੇ ਭਾਅ ਜੀ ਇੱਥੇ ਤਾਂ ਬੜੇ ਬੜੇ ਕਲਾਕਾਰ ਆਉਂਦੇ ਰਹੇ ਅਤੇ ਦੇਖੋ ਸਾਡੇ ਵਰਗੀਆਂ ਛੋਟੀਆਂ ਛੋਟੀਆਂ ਯਾਰ ਕਲਾਕਾਰ ਆਉਂਦੇ ਨਹੀਂ ਰਹੇ ਮੈਂ ਬੈਠਾ ਨਹੀਂ ਤੂੰ ਬੈਠਾ ਨਾ ਤੂੰ ਇੱਕ ਮਿੰਟ ਬਹਿ ਮੈਨੂੰ ਗੱਲ ਕਰ ਲੈਂਦੇ ਇੱਥੇ ਕਿਆਮ ਜਿਹੜੇ ਕਰਦੇ ਰਹੇ ਮਾਸ਼ਾਅੱਲਾ ਸਹੀ ਗੱਲ ਹੈ ਤੁਸੀਂ ਕੀ ਯਾਦਾਂ ਤਾਜ਼ੀਆਂ ਕਰਾ ਰਹੇ ਹੋ ਇਹ ਬੜੀ ਮਜ਼ੇਦਾਰ ਜਗ੍ਹਾ ਜੀ ਆਪਣੇ ਯਾਦਾਂ ਇਸ ਵਾਸਤੇ ਇੱਥੇ ਨੇ ਅਤੇ ਜਿੱਥੇ ਗੋਗਾ ਬੈਠਾ ਇੱਥੇ ਬਿਸਤਰ ਹੁੰਦੇ ਸੀ ਇੱਥੇ ਉਸਤਾਦ ਸਲਾਮਤ ਅਲੀ ਖਾਨ ਸਾਹਿਬ ਵੀ ਕਿਆਮ ਰਹਿੰਦੇ ਆਰਾਮ ਕਰਦੇ ਸੀ ਮਹਿੰਦੀ ਹਸਨ ਸਾਹਿਬ ਜਦੋਂ ਆਉਂਦੇ ਸੀ ਇੱਥੇ ਆ ਕੇ ਰਹਿੰਦੇ ਸੀ ਇੱਥੇ ਆ ਕੇ ਇੱਥੇ ਅਸੀਂ ਕਹਿਣਾ ਚਾਹਤੇ ਜੀ ਉੱਪਰ ਕਮਰਾ ਹੈ ਉੱਪਰ ਆਪ ਬੈਡਰੂਮ ਮੈਂ ਜਾਏ ਕਿਹਾ ਨਹੀਂ ਮੈਂ ਤਾਂ ਇਹੀ ਠੀਕ ਹੂੰ ਯਾਰ ਜ਼ਿਆਦਾ ਗੁਜ਼ਾਰ ਹੈ ਇਹੀ ਰਹੂੰਗਾ ਕਿਉਂਕਿ ਉਹਨਾਂ ਦੇ ਮਿਲਣ ਵਾਲੇ ਬੜੇ ਆਉਂਦੇ ਸੀ ਸੁਬਾਹ ਸੁਬਾਹ ਸਾਡੀ ਖਾਨ ਸਾਹਿਬ ਰਿਕਾਰਡਿੰਗ ਆ ਕਾਹਦੀ ਮੈਂ ਸ਼ੋਜ਼ ਕਰਦਾ ਜੀ ਮੈਂ ਓਹ ਅੱਛਾ ਦੇਖੋ ਤੁਸੀਂ ਇੱਕ ਗੱਲ ਕੀਤੀ ਆ ਇੱਥੋਂ ਖਾਣਾ ਲੱਭਦਾ ਤੇ ਕਦੋਂ ਹਰ ਟਾਈਮ 24 ਘੰਟੇ ਮਹਿਮਾਨ ਹੁੰਦਾ ਨਾ ਜੀ ਬਾਬਰ ਸਾਹਿਬ ਉਹ ਬੇਜ਼ੁਬਾਨ ਹੁੰਦਾ ਨਹੀਂ ਨਹੀਂ ਬੇਜ਼ੁਬਾਨ ਨਹੀਂ ਹੁੰਦਾ ਉਹ ਅੱਲਾ ਦੀ ਰਹਿਮਤ ਹੁੰਦੀ ਆ ਹੁਣ ਅਸੀਂ ਮੈਂ ਆਇਆ ਵਾ ਨਾ ਤੁਹਾਨੂੰ ਫੀਲ ਹੋਣਾ ਚਾਹੀਦਾ ਕਿ ਅੱਲਾ ਦੀ ਰਹਿਮਤ ਹੋਈ ਬਿਲਕੁਲ ਹੋਈ ਆ ਜੀ ਹੋਈ ਅਸੀਂ ਤੁਹਾਨੂੰ ਖਾਣੇ ਉਸਦੀ ਪੁੱਛਿਆ ਕਿ ਕਹਿੰਦੇ ਕਿ ਭੁੱਖਾ ਬਟੇਰਾ ਉਹ ਜ਼ਿਆਦਾ ਗੱਲਬਾਤ ਕਰ ਲੈਂਦਾ ਜ਼ਿਆਦਾ ਅੱਗੇ ਹੋ ਕੇ ਜ਼ਰਾ ਕਰਦਾ ਉਹ ਵਿੱਚ ਪਿੰਡ 'ਤੇ ਪੈ ਗਈ ਸੀ ਸਾਨੂੰ ਕਿ ਕੋਈ ਥੋੜ੍ਹਾ ਜਿਹਾ ਬੈਠਾ ਗੱਪ ਸ਼ੱਪ ਲੱਗੇਗੀ ਜਿਸ ਤਰ੍ਹਾਂ ਸਲੀਮ ਬਾਈ ਨੇ ਕਿਹਾ ਕਿ ਥੋੜ੍ਹੀ ਗੱਪ ਸ਼ੱਪ ਲੱਗ ਜਾਏਗੀ ਅਤੇ ਮੈਂ ਇਸ ਵਾਸਤੇ ਤੁਹਾਨੂੰ ਪੁੱਛਿਆ ਨਹੀਂ ਮੈਂ ਕਿਹਾ ਰੋਟੀ ਖਾ ਲਈ ਅਤੇ ਕਈ ਫਨਕਾਰ ਰੋਟੀ ਖਾ ਕਹਿੰਦੇ ਹੁਣ ਤਾਂ ਰੋਟੀ ਖਾ ਲਈ ਹੁਣ ਕੀ ਗਾਉਣਾ ਹੁਣ ਤਾਂ ਗਾ ਨਹੀਂ ਹੋਣਾ ਸਾਹ ਛੋਟਾ ਹੋ ਜਾਂਦਾ ਨਾ ਅੱਛਾ ਇੱਕ ਵਾਕਈ ਪੱਕੀ ਗੱਲ ਹੈ ਭਾਅ ਜੀ ਇੱਕ ਗੱਲ ਵਾਕਈ ਸਹੀ ਹੈ ਕਿ ਆਰਟਿਸਟ ਕਿਤੇ ਗਾਉਣ ਗਿਆ ਵਾ ਅਤੇ ਉਹ ਕਹਿੰਦਾ ਕਿ ਮੈਂ ਇੰਜ ਨਹੀਂ ਗਾ ਸਕਦਾ ਮੈਨੂੰ ਤਾਂ ਉਹਨਾਂ ਨੇ ਬੋਤਲ ਬਾਤਲ ਲਿਆ ਤੀ ਪੀ ਕੇ ਅਤੇ ਪੂਰੀ ਬੋਤਲ ਹੀ ਪੀ ਗਿਆ ਅਤੇ ਉੱਥੇ ਸੌਂਗੇ ਕਹਿੰਦਾ ਉੱਠੋ ਜੀ ਗਾਓ ਕਹਿੰਦਾ ਹੁਣ ਨਹੀਂ ਗਾਇਆ ਜਾਣਾ ਹਾਂਜੀ ਕਾਫੀ ਸਾਰੇ ਅਤੇ ਭਾਅ ਜੀ ਤਫੈਲ ਨਿਆਜ਼ੀ ਸਾਹਿਬ ਤਾਂ ਸਾਰਾ ਗਾਣਾ ਹੀ ਗਾ ਗਏ ਨੇ ਅੱਜ ਜਿੰਨੇ ਵੀ ਗਾਉਣ ਵਾਲੇ ਲੋਕ ਨੇ ਮੈਂ ਤਾਂ ਦੇਖਣਾ ਕਿ ਉਹਨਾਂ ਦਾ ਹੀ ਗਾਣਾ ਗਾ ਰਹੇ ਨੇ ਬਲਕਿ ਸਾਡੇ ਚੜ੍ਹਦੇ ਪੰਜਾਬ 'ਚ ਵੀ ਲੋਕ ਤਫੈਲ ਨਿਆਜ਼ੀ ਸਾਹਿਬ ਦੀ ਪੂਜਾ ਕਰਦੇ ਆ ਮੈਂ ਪਹਿਲੀ ਵੀ ਕਾਫੀ ਦਫ਼ਾ ਕਿਹਾ ਕੁਛ ਲੋਕਾਂ ਨੂੰ ਸ਼ਾਇਦ ਥੋੜ੍ਹੇ ਜਿਹੇ ਲੋਕਾਂ ਨੂੰ ਗੱਲ ਅੱਛੀ ਨਾ ਲੱਗਦੀ ਹੋਵੇ ਲੇਕਿਨ ਮੋਸਟਲੀ ਜਿਹੜੇ ਜ਼ਿਆਦਾ ਲੋਕ ਨੇ ਉਹਨਾਂ ਨੂੰ ਗੱਲ ਅੱਛੀ ਲੱਗੀ ਕਿ ਕੁਛ ਲੋਕ ਗਾਉਣ ਆਏ ਸੀ ਕੁਛ ਲੋਕ ਟ੍ਰੈਂਡ ਸੈੱਟ ਕਰਨ ਆਏ ਸੀ ਗਾਣੇ ਦਾ ਜਿਸ ਤਰ੍ਹਾਂ ਮੈਂ ਪਹਿਲੇ ਵੀ ਅਰਜ਼ ਕੀਤੀ ਕਿ ਮਹਿੰਦੀ ਸਾਹਿਬ ਤੋਂ ਪਹਿਲੇ ਗਜ਼ਲ ਬਹੁਤ ਅੱਛੀ ਹੋ ਰਹੀ ਸੀ ਲੇਕਿਨ ਇੱਕ ਅੰਦਾਜ਼ ਸੀ ਉਸ ਗਜ਼ਲ ਦਾ ਇੱਕ ਲੇਕਿਨ ਮਹਿੰਦੀ ਹਸਨ ਸਾਹਿਬ ਆਏ ਉਹਨਾਂ ਨੇ ਆ ਕੇ ਗਜ਼ਲ ਬਦਲਤੀ ਉਹਨਾਂ ਕਹਿੰਦੀ ਯਾਰ ਗਜ਼ਲ ਅਸੀਂ ਗੁਲਸ਼ਨ ਕਾਰੋਬਾਰ ਚਲੀ ਉਹਨਾਂ ਗਜ਼ਲ ਦਾ ਇੱਕ ਟ੍ਰੈਂਡ ਦਿੱਤਾ ਕਿ ਗਜ਼ਲ ਐਸੇ ਗਾਈ ਗਾਣੇ ਤੋਂ ਚਾਹੇ ਅਬ ਗਜ਼ਲ ਮਹਿੰਦੀ ਹਸਨ ਸਾਹਿਬ ਕੀ ਹੋ ਰਹੀ ਹੈ ਹਾਲਾ ਉਹੀ ਹੈ ਸਰਕਲ ਉਹੀ ਹੈ ਇਸੇ ਤਰ੍ਹਾਂ ਕਵਾਲੀ ਜੋ ਹੈ ਪਹਿਲੇ ਕਿੰਨੀ ਅੱਛੀ ਹੁੰਦੀ ਸੀ ਕਵਾਲੀ ਮਾੜੀ ਹੁੰਦੀ ਸੀ ਕਵਾਲੀ ਲੇਕਿਨ ਨੁਸਰਤ ਫਤਿਹ ਅਲੀ ਖਾਨ ਸਾਹਿਬ ਆਏ ਉਹਨਾਂ ਨੇ ਇੱਕ ਟ੍ਰੈਂਡ ਦਿੱਤਾ ਕਵਾਲੀ ਦਾ ਕਿ ਯਾਰ ਕਵਾਲੀ ਐਸਾ ਕੀਆ ਕਰੋ ਆਜ ਸੇ ਹੁਣ ਜਿਹੜਾ ਬੱਚਾ ਵੀ ਯਾਰ ਜਿਹੜਾ ਭਾਈ ਵੀ ਕਵਾਲੀ ਗਾਉਂਦਾ ਭਾਵੇਂ ਕੋਈ ਹੈ ਉਹ ਨੁਸਰਤ ਸਾਹਿਬ ਕੋ ਜਬ ਤੱਕ ਨਹੀਂ ਦੇਖਦਾ ਉਹਨਾਂ ਦੇ ਤੱਕ ਉਹ ਕਵਾਲੀ ਬਣਦੀ ਨਹੀਂ ਇੱਕ ਟ੍ਰੈਂਡ ਸੈੱਟ ਕਰਦੀ ਆ ਇਹ ਟ੍ਰੈਂਡ ਸੈੱਟ ਕਰ ਲਓ ਜਿਸ ਤਰ੍ਹਾਂ ਕਿ ਬੜੇ ਗੁਲਾਮ ਅਲੀ ਸਾਹਿਬ ਨੇ ਬਿਲਕੁਲ ਠੁਮਰੀ ਮਤਲਬ ਤਿੰਨ ਤਿੰਨ ਚਾਰ ਚਾਰ ਮਿੰਟ ਕੀ ਉਨਕੀ ਠੁਮਰੀ ਹੈ ਉਹ ਜਬ ਲੱਗਤੀ ਹੈ ਤੋ ਪੂਰੇ ਮਾਹੌਲ ਕੋ ਮੁਅੱਤਰ ਕਰ ਦੇਤੀ ਹੈ ਔਰ ਇਸੀ ਤਰ੍ਹਾਂ ਜਬ ਠੁਮਰੀ ਗਾਤੇ ਜਬ ਤੱਕ ਉਨਕਾ ਕੋਈ ਬਲ ਉਸ ਠੁਮਰੀ ਮੇਂ ਨਹੀਂ ਆਤਾ ਨਾ ਤੋ ਵੋ ਠੁਮਰੀ ਠੁਮਰੀ ਨਹੀਂ ਲੱਗਤੀ ਬੇਸ਼ੱਕ ਇਸੀ ਤਰ੍ਹਾਂ ਤੁਫੈਲੇ ਜੀ ਸਾਹਿਬ ਆਜ ਸੇ ਆਪ 100 ਸਾਲ ਪਹਿਲੇ 80 ਸਾਲ ਪਹਿਲੇ ਕੋਈ ਬੰਦਾ ਨਿਕਾਲ ਲੇ ਜੋ ਰਾਗੋ ਕੋ ਮਿਕਸ ਕਰਕੇ ਗੈਰ ਸੁਰ ਲਗਾ ਕੇ ਗਾਉਂਦਾ ਸੀ ਕੋਈ ਨਹੀਂ ਸੀ ਇਹ ਤੁਫੈਲੇ ਸਾਹਿਬ ਨੇ ਸ਼ੁਰੂ ਕੀਤਾ ਅਤੇ ਸਾਰੀ ਦੁਨੀਆਂ ਉਹਨਾਂ ਦੇ ਖਿਲਾਫ ਹੈਗੀ ਸੀ ਕਿ ਰਾਗ ਵਿਗਾੜਦੇ ਨੇ ਗਾਣੇ ਵਾਲੇ ਜੋ ਲੋਕ ਤੇ ਉਹਨਾਂ ਨੇ ਦਰਖਾਸਤ ਦਿੱਤੀ ਕਿ ਜੀ ਤੁਫੈਲ ਨੇ ਜੇ ਬੰਦ ਕਰਾਓ ਗਾਣਾ ਕੀ ਕਰਦਾ ਤੇ ਰਾਗ ਖਰਾਬ ਕਰਦਾ ਪਿਆ ਇਹਦੀ ਬਾਂਹ ਨੂੰ ਲਾ ਰਹੇ ਉਹਦੀ ਬਾਂਹ ਨੂੰ ਲਾ ਰਹੇ ਉਹਦੀ ਬਾਂਹ ਤੋ ਇਹਨੂੰ ਬੰਦ ਕਰਾਓ ਤੋ ਲੇਕਿਨ ਉਹ ਨਹੀਂ ਰੱਖੇ ਕੰਮ ਕਰਦੇ ਰਹੇ ਲੇਕਿਨ ਅੱਜ ਦੌਰੇ ਹਾਜ਼ਰ ਮੇਂ ਜਿੰਨੀ ਦੇਰ ਤੁਸੀਂ ਉਸ ਤਰ੍ਹਾਂ ਐਰੇ ਗਏ ਸੁਰ ਨਹੀਂ ਲਾਉਂਦੇ
ਉਹਦੇ ਉਹਨੂੰ ਗਾਉਣ ਵਾਲਾ ਸਮਝਦੇ ਨਹੀਂ। ਕਹਿੰਦੇ ਹਾਂ ਗਾਉਂਦਾ ਅੱਛਾ ਗਾਉਂਦਾ ਸਿੱਧਾ ਸਿੱਧਾ ਗਾਉਂਦਾ, ਜਿਹਨੇ ਇੱਧਰ ਉੱਧਰ ਸੁਧਨ ਲਗਾਤਾ ਤੁਸੀਂ ਉਹ ਸਿੰਗਰ ਨਹੀਂ ਮੰਨਦੇ ਬਾਈ। ਅੱਛਾ ਇਹੋ ਜਿਹੇ ਪਰਾਉਣੇ ਦੀ ਸ਼ਕਲ ਦੇਖ ਕੇ ਨਾ ਉਹ ਨਕਦ ਪੈਸੇ ਦਿੰਦੇ, ਕਾਕਾ ਖਾਇਆ ਰੋਟੀ। ਅੱਛਾ ਅੱਜ ਭਾਅ ਜੀ ਦੀ ਕੋਈ ਚੀਜ਼ ਅੱਜ ਸੁਣਾ ਦਿਓ ਸਾਨੂੰ। ਤੇ ਪੁੱਤਰ ਸੱਤ ਹੁੰਦੇ ਤੇ ਘਰੋਂ ਕੱਢਦਾ ਨਾ ਵੇ ਬਾਬੂਲਾ, ਧੀ ਇੱਕ ਨਾ ਘਰ ਸਮਾ ਸਕੀ, ਵੇ ਸਾਡਾ ਬੜੀ ਖੁਸ਼ੀ ਹੋਈ ਆ ਮੈਨੂੰ ਇਸ ਗੱਲ ਦੀ ਕਿ ਜਿਸ ਤਰ੍ਹਾਂ ਖਾਨ ਸਾਹਿਬ ਸੁਪਰ ਸਟਾਰ ਆਦਮੀ ਅਤੇ ਫੈਲ ਨਿਆਜੀ ਸਾਹਿਬ ਦੀ ਲੈਗਸੀ ਨੂੰ ਅੱਗੇ ਲੈ ਕੇ ਬਾਬਰ ਸਾਹਿਬ ਔਰ ਜੁਹੇ ਨਜਵੇ ਸਾਹਿਬ, ਅਤੇ ਇਸ ਤਰ੍ਹਾਂ ਹੀ ਟਰੈਂਡ ਇੱਕ ਸੈੱਟ ਹੁੰਦਾ ਵਾ। ਤੁਸੀਂ ਆਪਣੀ ਆਉਣ ਵਾਲੀ ਨਸਲ 'ਤੇ ਜਿਹੜੀ ਚੀਜ਼ ਤੁਹਾਡੇ ਕੋਲ ਆ ਕਨਵਰਟ ਕਰਦੇ ਹੋ, ਤੁਸੀਂ ਕਹਿਣਾ ਕੀ ਚਾਹੁੰਦੇ ਹੋ ਛੇਤੀ ਕਹੋ। ਕਰਨ ਦੇ ਹੁੰਦੀ ਆ ਜਦੋਂ ਕੋਈ ਬੰਦੇ ਔਨ ਏਅਰ ਚੱਲ ਰਹੇ ਹੋਣ ਨਾ ਅਤੇ ਵਿੱਚੋਂ ਇੰਟਰਪਟ ਨਹੀਂ ਕਰੀਦਾ। ਨਹੀਂ ਸ਼ੋਅ ਛੋਟਾ ਨਾ, ਮੈਂ ਕਹਿੰਦਾ ਤੁਹਾਡੇ ਵਰਗੇ ਨਾ ਐਵੇਂ ਗੱਲ ਮੁਕਾਈ ਜਾਂਦੇ, ਗੱਲ ਵਿੱਚੋਂ ਕੁਛ ਵੀ ਨਹੀਂ ਹੁੰਦੀ। ਨਹੀਂ ਗੱਲ ਮਰਾਦੇ ਆ ਵੀ ਗਾ ਰਹੇ ਆ ਨਾ ਲੈਗਸੀ। ਅੱਛਾ ਲੈਗਸੀ ਨੂੰ ਲੈ ਕੇ ਉਹ ਮੈਂ ਥੋੜ੍ਹਾ ਬਹੁਤਾ ਸ਼ੌਕ ਮੈਨੂੰ ਵੀ ਘਰ ਜੀ ਤੋ ਮੈਂ ਕੱਲ ਆਪਣੇ ਰੋਕਿਆ ਨਹੀਂ ਕਿਸੇ ਨੇ, ਬੜੇ ਬੰਦਿਆਂ ਨੇ ਪੂਰੇ ਮਹੱਲੇ ਨੇ ਰੋਕਿਆ, ਨਹੀਂ ਰੋਕ ਰਿਹਾ। ਸ਼ੌਕ ਤੇ ਸਭ ਨੂੰ ਹੋ ਸਕਦਾ, ਕਿਸੇ ਨੂੰ ਵੀ ਹੋ ਸਕਦਾ। ਤੁਹਾਨੂੰ ਕਾਹਦਾ ਸ਼ੌਕ ਹੋਇਆ? ਇਹਨਾਂ ਨੂੰ ਗਾਣਾ ਨਿਕਲਿਆ ਸੀ ਇੱਥੇ ਕਰਕੇ ਨਾ ਇਹਨਾਂ ਦੇ, ਇਹਨਾਂ ਨੇ ਖਾਰਸ਼ ਕਰਕੇ ਨਾ ਗਾਣਾ ਖਰਾਬ ਕਰ ਲਿਆ। ਗੱਲ ਸ਼ੁਰੂ ਕਰਦੇ ਨਾ ਉਸ ਗੱਲ ਦਾ ਹਵਾਲਾ ਦੇ ਕੇ ਸ਼ੁਰੂ ਕੀਤਾ ਜੀ, ਮੈਨੂੰ ਵੀ ਗਾਣ ਦਾ ਸ਼ੌਕ ਹੋਇਆ ਸੀ। ਤੁਸੀਂ ਕਿਹਾ ਮੈਨੂੰ ਵੀ ਸ਼ੌਕ ਹੋਇਆ ਸੀ, ਮੈਂ ਪਰੇਸ਼ਾਨ ਹੋ ਕੇ ਇਹਨਾਂ ਕਾਹਦਾ ਸ਼ੌਕ ਹੋ ਗਿਆ ਸੀ। ਹਾਂਜੀ ਦੱਸੋ, ਮੈਂ ਗਾਣ ਦੇ ਹਵਾਲੇ ਨਾਲ ਹੀ ਨਿਆਜੀ ਸਾਹਿਬ ਗੱਲ ਕਰ ਰਿਹਾ ਸੀ। ਜਿਸ ਤਰ੍ਹਾਂ ਤੁਸੀਂ ਆਪਣੇ ਬਾਪ ਦੀ ਲੈਗਸੀ ਨੂੰ ਲੈ ਕੇ ਤੁਰੇ ਹੋ, ਕੱਲ ਮੈਂ ਕਿਉਂਕਿ ਮੇਰੇ 'ਚ ਅੰਦਰ ਸੁਰ ਤੇ ਹੈ ਨਾ, ਨੋ ਡਾਊਟ, ਅੰਦਰ ਹੋਰ ਵੀ ਬੜਾ ਕੁਛ ਹੈ ਅਤੇ ਅਲਟਰਾਸਾਊਂਡ ਤੋਂ ਬਾਅਦ ਪਤਾ ਲੱਗਦਾ ਨਾ, ਵੈਸੇ ਇਹ ਸੁਰ ਗਲੇ 'ਚੋਂ ਪਤਾ ਲੱਗਦਾ ਵਾ ਵੀ ਹੈ ਜਾਂ ਨਹੀਂ ਹੈ। ਉਹ ਮੈਂ ਕੱਲ੍ਹ ਗਾਣਾ ਗਾ ਰਿਹਾ ਸੀ ਘਰ ਵੀ, ਯਾਰ ਮੇਰਾ ਤਿੱਤਲੀਆਂ ਵਰਗਾ, ਉਹ ਮੈਂ ਬੱਚੇ ਨੇ ਪਿੱਕ ਕੀਤਾ ਮੇਰੇ ਨੇ, ਹੁਣ ਗਾਂ ਬੱਚਾ ਵੀ ਮੇਰਾ ਗਾ ਰਿਹਾ। ਇਹ ਇਲਮ ਸਿਰਫ ਮੇਰੇ ਤੱਕ, ਤੇਰਾ ਬੱਚਾ ਤੇਰੀ ਲੈਗਸੀ ਨੂੰ ਲੈ ਕੇ ਲੈ ਕੇ ਅੱਗੇ ਜਾ ਰਿਹਾ ਜੀ ਜੀ। ਮੇਰੇ ਕਹਿਣ ਦਾ ਮਕਸਦ ਵੀ ਉਹ ਤਾਂ ਗਲੀ 'ਚ ਲੈਗਸੀ ਤੇਰੀ ਪਾਈ ਫਿਰਦਾ ਸੀ, ਉਹਨੂੰ ਮਨਾ ਨਹੀਂ ਕੀਤਾ ਤੂੰ? ਨਹੀਂ ਨਹੀਂ ਉਹ ਹੋਰ ਲੈਗਸੀ ਹੁੰਦੀ ਆ। ਹੁਣ ਇਹ ਗੱਲ ਇਹ ਕਰਨ ਵਾਲੀ ਆ ਵੀ ਸਿਰਫ ਮੈਂ ਜਿਹੜਾ ਮੇਰੇ ਕੋਲ ਮੇਰੇ ਅੰਦਰ ਜਿਹੜਾ ਸੋਹਰਾ ਨਾ, ਮੈਂ ਸਿਰਫ ਆਪਣੇ ਤੱਕ ਨਹੀਂ ਰੱਖਿਆ, ਉਹ
ਇਹਦੇ ਵੱਲ ਦੇਖ ਕੇ ਮੈਨੂੰ ਲੈਗਸੀ ਜਿਵੇਂ ਗੱਲ ਲੈਗਸੀ ਦੀ ਗੱਲ ਕਰੇ ਤਾਂ ਸਰਕਾਰ ਨੇ ਜਿਹੜਾ ਸ਼ੇਰ ਲਿਖਿਆ ਨਾ ਆਸ਼ਿਕ ਪੌਰ ਫਕੀਰ ਅਤੇ ਨਾਗ ਕਾਲੇ ਬਾਜ ਮੰਤਰੋਂ ਮੂਲ ਨਾ ਕੀਲੀਏ ਨੇ ਉਹ ਮੈਂ ਖੈਰ ਇਹਨਾਂ ਦੇ ਸ਼ੌਕ ਜ਼ੌਕ ਨੂੰ ਦੇਖ ਦੇਂਗੇ ਗੱਲ ਵੀ ਆਸ਼ਿਕ ਤੋਂ ਬਾਅਦ ਜ਼ਰੂਰੀ ਨਹੀਂ ਸੀ ਦੋ ਫੈਕਟਰ ਹੋਰ ਪਾਣੇ ਉਹ ਜਿਹੜੇ ਭੌਰ ਤੇ ਨਾਗ ਹੈ ਨਾ ਉਹਦੇ ਨਾਲ ਮੈਨੂੰ ਨਹੀਂ ਉਹ ਸਿਆਣਿਆਂ ਨੂੰ ਝੂਠ ਨਹੀਂ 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 ਸਿਆਣਿਆਂ ਨੂੰ ਝੂਠ ਕਰਦੀ ਹੈ ਜਿਹੜੇ ਕਹੇ ਮਤਲਬ ਉਹ ਮੰਤਰੋਂ ਮੂਲ ਨਾ ਕੀਲੀਏ ਨਹੀਂ ਇਹਨਾਂ ਨੂੰ ਮੂਲ ਕੇ ਇਹਨਾਂ ਨੂੰ ਕੀਲ ਕੇ ਨਾ ਕੋ ਬਹਿਣਾ ਚਾਹੀਦਾ ਕੀਲਣ ਤੋਂ ਬਗੈਰ ਬੈਠੋ ਤੇ ਇਸ ਕਿਸਮ ਦਾ ਹਮਲਾ ਕਰਦੇ ਨੇ ਵੱਢ ਲੈਂਦੇ ਭਾਜੀ ਵੱਢ ਲੈਂਦੇ ਅਸੀਂ ਕਰਨ ਦੇ ਆ ਤੇ ਤੁਹਾਡੇ ਚ ਹਰ ਚੀਜ਼ ਨਜ਼ਰ ਆਈ ਇਹ ਬਾਬਰ ਨੂੰ ਨਾ ਇਹ ਨਾਗ ਇਹ ਭਾਜੀ ਇੰਜ ਜਾਂਦਾ ਲੜਨ ਤੇ ਇੰਜ ਵਾਪਸ ਆ ਜਾਂਦਾ ਅੱਲਾਹ ਤਾਲਾ ਤੇਰੀ ਜ਼ਿੰਦਗੀ ਕਰੇ ਬਹੁਤ ਕੁਆਲਿਟੀ ਵਾਲਾ ਬੰਦਾ ਹੈ ਭਾਈ ਕੀ ਬਾਤ ਤਫੈਲ ਨਿਆਜ਼ੀ ਸਾਹਿਬ ਦਾ ਮੈਂ ਇੱਕ ਇੰਟਰਵਿਊ ਸੁਣਿਆ ਉਹਨਾਂ ਨੇ ਕਿਹਾ ਜੀ ਮੈਨੂੰ ਆਪਣਾ ਬਾਹਰਲੀਆਂ ਸ਼ੈਵਾਂ ਨੇ ਵੀ ਸੁਣਿਆ ਇਹ ਵਾਕਈ ਗੱਲ ਠੀਕ ਹੈ ਜੀ ਲਓ ਜੀ ਅੱਬਾ ਜੀ ਨੂੰ ਸੁਣਿਆ ਤੇ ਸਾਨੂੰ ਵੀ ਤਾਂ ਸੁਣਨ ਡਏ ਆ ਆ ਦੇਖੋ ਨਾ ਸਾਹਮਣੇ ਬੈਠੇ ਹਸਤੀਆਂ ਸਨ ਸੁਣ ਡਈਆਂ ਨੇ ਜਿਹਨਾਂ ਦੇ ਅਸੀਂ ਫੈਨ ਹੈਗੇ ਆ ਤੁਸੀਂ ਕਿਹੜਾ ਗਾਇਬ ਹੋ ਜਾਣਾ ਸੁਣ ਕੇ ਸਿਰਫ ਜੈਕਟ ਬਾਹਰਲੀ ਪਾਈ ਆ ਵਿੱਚ ਬੰਦਾ ਅੰਦਰ ਦਾ ਹੀ ਆ ਨਹੀਂ ਅਸੀਂ ਤਾਂ ਬਈ ਦੇਖੋ ਨਾ ਕਮਾਲ ਦੁਨੀਆ ਐਡੀ ਵੱਡੀ ਦੁਨੀਆ ਸਨ ਸੁਣਨ ਡਈ ਹੈ ਦੇਖੋ ਯਾਰ ਗੱਲ ਪਤਾ ਕੀ ਹੈ ਵੱਡੀ ਛੋਟੀ ਤੁਸੀਂ ਆਪੇ ਬਣਾਈ ਹੋਈ ਨਾ ਆਪੇ ਬਣਾਈ ਕਾ ਛੋਟੀ ਦੁਨੀਆ ਵੱਡੀ ਦੁਨੀਆ ਲੇਕਿਨ ਜਿਹੜਾ ਗੋਗੇ ਨੁੱਡਲਾਂ ਨੇ ਕੰਮ ਦਿੱਤਾ ਹੋਇਆ ਹੈ ਉਹ ਹੀ ਯਾਇਲੀ ਯਾਇਲੀ ਐਸੀ ਦੁਨੀਆ ਵੀ ਹੈਗੀ ਜਿਹੜੀ ਜਿੰਨ ਦਾਤ ਦੇਣ ਡਿਆ ਹੁਣ ਥੋੜੀ ਦੇਰ ਪਹਿਲੇ ਕਮਾਲ ਦਾ ਇੱਕ ਮੈਂ ਗਾਣੇ 'ਚ ਦੇਖਣ ਡਿਆ ਸੀ ਕੱਖ ਬੰਦ ਕਰਕੇ ਮੈਂ ਕਰਕੇ ਦੇਖੇ ਨਹੀਂ ਸੀਗੇ ਤੁਹਾਨੂੰ ਇਹ ਕਹਿ ਕੇ ਕੀਤਾ ਸਾਰੇ ਕੂੜੀ ਦਿਨ ਹੋਣ ਬਿਲਕੁਲ ਵਿੱਚ ਕਮਾਲ ਦੇ ਸਾਰੀ ਗੱਲ ਨਾ ਸਾਜੀ ਮੇਰੇ ਵੱਲ ਆ ਰਹੀ ਅੱਗੇ ਉਹ ਭੌਰ ਵੀ ਕਹਿਤਾ ਨਾਗ ਵੀ ਕਹਿਤਾ ਮੈਂ ਫੈਸਲਾਬਾਦ ਤੋਂ ਤੁਹਾਨੂੰ ਪਤਾ ਕਿੰਨਾ ਸਫ਼ਰ ਆ ਤੇ ਮੈਂ ਕਿੱਥੇ ਆਇਆ ਵਾਂ ਭੌਰ ਦੇਖੋ ਕਹਿਣ ਕੌਣ ਦੇ ਤੇ ਦੇਖੋ ਕਿਹੜੀ ਦੁਨੀਆ ਕਹਿ ਰਹੀ ਫਿਰ ਬਾਹਰਲੀ ਚੀਜ਼ਾਂ ਵੀ ਕਹਿਤੀਆਂ ਨਿਆਜ਼ ਸਾਹਿਬ ਸੋਰੀ ਟੂ ਸੇ ਮੇਰੇ ਕੋ ਮੈਂ ਇੰਨਾ ਵੀ ਨਹੀਂ ਕਹਿ ਸਕਦਾ ਕਿ ਮੈਂ ਚੱਲਾਂ ਵਾਂ ਵੀ ਮੈਂ ਗੱਡੀ ਦੀ ਚਾਬੀ ਮੈਂ ਇੰਨਾ ਨਾਲ ਆਇਆ ਕਿਉਂਕਿ ਜਾ ਨਹੀਂ ਸਕਦਾ ਇਸਲਾਮਾਬਾਦ ਤੋਂ ਕੱਦ ਜਾਣਾ ਨਹੀਂ ਨਹੀਂ ਗੱਲ ਅਸੀਂ ਤੇਰੇ ਫੈਨ ਹੈ ਯਾਰ ਅਸੀਂ ਦੇਖਦੇ ਹਾਂ ਟੀਵੀ ਸਾਰੇ ਲੋਕ ਇੱਥੇ ਹੀ ਗੋਗਾ ਜੀ ਬੈਠੇ ਹੁੰਦੇ ਸਨ ਇੱਥੇ ਜਿੱਥੇ ਤੁਸੀਂ ਬੈਠੇ ਹੋ ਨਾ ਇੱਥੇ ਹੀ ਹੁੰਦੇ ਮੁਹੱਬਤ ਵਾਲੇ ਬੜੇ ਪਿਆਰ ਵਾਲੇ ਸੱਜਣ ਸੀ ਬਾਬਰ ਤਾਫੋ ਖਾਨ ਸਾਹਿਬ ਵੀ ਤਾਫੋ ਖਾਨ ਸਾਹਿਬ ਵੀ ਤਾਫੋ ਖਾਨ ਸਾਹਿਬ ਵੀ ਸਾਰੇ ਇੱਥੇ ਹੀ ਬੈਠੇ ਸੀ ਹਾਂ ਜੀ ਹਾਂ ਜੀ ਖਾਣਾ ਨਹੀਂ ਸੀ ਖਾਂਦੇ ਉਹ ਲੈ ਖਾਣਾ ਵੀ ਖਾਂਦੇ ਸੀ ਨਾਸ਼ਤੇ ਵੀ ਹੁੰਦੇ ਸੀ ਕਿਸ ਟਾਈਮ ਵਾਲਾ ਖਾਣਾ ਖਾਣਾ ਚਾਹੁੰਦੇ ਹੋ ਸੁਬਹ ਵਾਲਾ ਦੁਪਹਿਰ ਵਾਲਾ ਕਿ ਰਾਤ ਵਾਲਾ ਪਰਾਉਣਾ ਨਾ ਬੇ ਟਾਈਮਾਂ ਖਾਣਾ ਖਾ ਕੇ ਰਾਤ ਨੂੰ ਦੂਜਿਆਂ ਨੂੰ ਵੀ ਆਵਾਜ਼ਾਰ ਕਰਦਾ ਅੱਠ ਤੋਂ ਨੌ ਨੌ ਜ਼ਿਆਦਾ ਜ਼ਿਆਦਾ 10 ਵਜੇ 10 ਵਜੇ ਹਕਮਤ ਦੇ ਹਿਸਾਬ ਨਾਲ ਖਾਣਾ ਖਾਣਾ 10 11 ਵਜੇ ਖਾਣਾ ਗਲਤ ਹੈ ਤੁਸੀਂ ਨਗਾਤੇ ਟਾਈਮ ਹੀ ਮੇਰਾ 10 ਵਜੇ ਤੋਂ ਗੱਲਾਂ ਚੱਲ ਰਹੀਆਂ ਨੇ ਮੈਨੂੰ ਆਉਂਦੀਆਂ ਨਾ ਨਾ ਮੈਂ ਤੇ 10 ਵਜੇ ਟਾਈਮ ਦੇਖਦੇ ਆ ਵੀ 10 ਵਜ ਗਈ ਯਾਰ ਜੇ 10 ਵਜੇ ਦੇ ਹਿਸਾਬ ਨਾਲ ਵੀ ਤੁਸੀਂ ਲੇਟ ਹੋ ਸਲੀਪ ਭਾਈ ਉੱਠਣ ਜਾਂਦੇ ਵਾਰ ਕਿਤੇ ਹਾਂਜੀ ਜਾਈਦਾ ਸੁਬਹਾ 7 ਵਜੇ ਤੋਂ ਲੈ ਕੇ 9 ਵਜੇ ਤੱਕ ਨਾਸ਼ਤਾ ਬਿਲਕੁਲ ਹੁੰਦਾ ਉਸ ਤੋਂ ਬਾਅਦ ਨਾਸ਼ਤਾ ਮਾਫ ਕਰਨਾ ਪਵਾਂ ਤੁਸੀਂ ਕੁਛ ਵੀ ਤੁਹਾਨੂੰ ਨਾਸ਼ਤਾ ਨਹੀਂ ਦਿੰਦੇ ਨਹੀਂ ਦੇਣਗੇ ਰੂਮ ਸਰਵਿਸ ਵੀ ਨਹੀਂ ਦਿੰਦੇ ਫਿਰ ਖਾਣਾ ਜਿਹੜਾ ਹੈਗਾ ਲੰਚ ਟਾਈਮ ਉਹ ਇੱਕ ਟਾਈਮ ਹੈਗਾ ਉਹ ਕਹਿੰਦੇ ਜੀ 12 ਵਜੇ ਸੇ ਲੈ ਕੇ 2:30 ਵਜੇ 3 ਵਜੇ ਤੱਕ ਐਂਡ 3 ਵਜੇ ਤੱਕ ਇਸਲਾਮਾਬਾਦ 8-9 ਵਜੇ ਬੰਦ ਹੋ ਜਾਂਦਾ ਸਾਰਾ ਹੀ 10 ਵਜੇ ਦੇਖ ਲਓ ਬਾਹਰ ਕਿਸੇ ਨੂੰ ਭੁੱਖ ਲੱਗ ਜੇ ਕੀ ਕਰੇ ਉਹ ਬੰਦਾ ਉੱਧਰ ਚੱਲ ਫੈਸਲਾਬਾਦ ਨੂੰ ਗੱਡੀ ਪਾ ਲਵੇ ਮੈਂ ਉੱਥੋਂ ਖਾਣਾ ਖਾਣਾ ਐਸਾ ਕੰਮ ਆ ਇਸਲਾਮਾਬਾਦ ਖਾਣਾ ਨਹੀਂ ਮਿਲਦਾ 10 ਵਜੇ ਤੋਂ ਬਾਅਦ ਮਿਲਦਾ ਹੈ ਕੈਪੀਟਲ ਹੈ ਇੱਥੇ ਟਾਈਮ ਨਹੀਂ ਮਿਲਦੀ ਹਰ ਚੀਜ਼ ਨੌਕਰੀ ਪੇਸ਼ਾ ਲੋਕ ਜ਼ਿਆਦਾਤਰ ਲੋਕ ਨੌਕਰੀ ਪੇਸ਼ਾ ਨੇ ਉਹ ਟਾਈਮ ਨਾਲ ਖਾ ਪੀ ਕੇ ਸੌਂ ਜਾਂਦੇ ਨੇ ਔਰ ਸੁਬਹ ਜਲਦੀ ਤੜਕੇ ਉੱਠਦੇ ਨੇ ਉੱਠ ਕੇ ਉਹਨਾਂ ਨੇ ਆਪਣੇ ਨੌਕਰੀਆਂ 'ਤੇ ਜਾਣਾ ਹੁੰਦਾ ਇੱਥੇ ਤੁਸੀਂ ਮੈਨੂੰ ਕੁਛ ਮੰਗਾ ਦਿਓ ਕੋਈ ਖਾਣ ਪੀਣ ਲਈ ਮੈਂ ਹੁਣ ਮਾਨਚੈਸਟਰ ਜਾਵਾਂ ਖਾਣ ਵਾਸਤੇ ਤੁਸੀਂ ਇੱਥੇ ਦੋ ਰੋਟੀਆਂ ਕੋਈ ਦੋ ਨਾਨ ਕੋਈ ਚੀਜ਼ ਬੰਦਾ ਆਉਣ ਚਲੋ ਦੇਖਦੇ ਹਾਂ ਨਾਲ ਬੰਦ ਹੈਗਾ ਤੁਹਾਡੇ ਘਰ ਸਲੀਮ ਭਾਈ ਕੋ ਟਾਈਮ ਕਰੇ ਕੋ ਕੱਚਾ ਆਟਾ ਹੈਗਾ ਉਹ ਦੇ ਨਾਲ ਬੰਦ ਹੈਗਾ ਤੁਹਾਡੇ ਮੰਗਣ ਵਾਲਾ ਵੀ ਪੇਂਟ ਕਰੀ ਜਾਂਦੇ ਆ ਉਸਤਾਦ ਜੀ ਤੁਹਾਨੂੰ ਪਤਾ
लत सीधी करन लगा है, सौ गई है बेटा, इन्होंने को लिया के देखो चीज। नहीं नहीं ऐदां दा खान साहब मैं नहीं खाना खांदा, तुसीं कहे ऐसे अंदाज ना भी दे यार बेचारे नूं, जिवें बाजार जा इहनूं दे बाहर बेचारा की। ओनर जदों मेहमान दी करदे हो अपने बच्चे नूं कहंदे आ बेटा जल्दी से करो अंकल लगाया डाइन डाइनिंग ये वो कुछ, तुसीं कह नहीं ऐसे अंदाज ना दे यार इहनूं बेचारे नूं कोई भला जा बाहर बेटा, इंज थोड़ा होंदा बेटा, अंकल को खाना खिलाओ ठीक है, हुण वधा है ਇੱਦਾਂ ਭੁੱਖ ਤੇ ਨਹੀਂ ਨਾ ਮਰਨੀ, ਸੱਤ ਅੱਠ ਅਸਲ ਚ ਪਤਾ ਕੀ ਆ ਨਾ, ਮੰਗਵਾਇਆ ਹੀ ਗੱਲ ਬਣਨੀ ਆ, ਭੁੱਖ ਕਿੱਦਾਂ ਮਰਨੀ, ਕੋਈ ਸੋਟੀ ਨਾ ਮਰਨੀ ਭੁੱਖ ਜਾਂ ਪਿਸਤੌਲ ਨਾ ਮਰਨੀ ਭੁੱਖ, ਰੋਟੀ ਨਾ ਹੀ ਮਰਨੀ ਆ, ਹੁਣ ਮਰਨੇ ਆ ਠਹਿਰ ਤੇ ਜਾ ਦੋ ਮਿੰਟ ਕਹਿਣਾ, ਮੈਨੂੰ ਵੀ ਤੂੰ ਸ਼ਰਮਿੰਦਾ ਕਰਾ ਰਿਹਾ ਭਾਜੀ ਹੋਣਾ ਕੋਲ, ਮੈਂ ਆਇਆ ਮੈਂ ਅੱਜ ਤੀਕਰ ਬਾਬਰ ਸਾਹਿਬ ਇੱਥੇ ਕਿੰਨੀ ਵਾਰੀ ਆਏ, ਖਾਣਾ ਪੱਕਾ ਹੁੰਦਾ ਹਰ ਸ਼ਾਇਦ ਅੱਗੇ ਆ ਜਾਂਦੀ ਜਾਂ ਇਹਨੂੰ ਵੇਖ ਕੇ ਪਿੱਛੇ ਲੈ ਗਏ। ਅੱਛਾ ਭਾਜੀ ਬਾਹਰ ਦੇ ਮੁਲਕਾਂ 'ਚ ਵੀ ਗਏ ਨੇ? ਲੰਬੇ ਸਫ਼ਰਾਂ ਤੋਂ ਵੈਸੇ ਮੇਰੀ ਘਬਰਾਹਟ ਜੀ ਹੁੰਦੀ ਹੈ। ਛੋਟਾ ਮੁੰਡਾ ਕੋਈ ਹੋਟਲ ਤੱਕ ਨਹੀਂ ਜਾ ਸਕਦਾ, ਉਹ ਨਹੀਂ ਬਾਹਰ ਜਾਂਦਾ। ਅੱਛਾ ਉਹ ਬਾਹਰ ਦੀ ਗੱਲ ਕਰਦੇ ਯਾਰ, ਉਹ ਉੱਦਾਂ ਬਾਹਰ ਤੇ ਗੇਟ ਤੇ ਜਾਣ ਦਿੰਦੇ ਸਾਨੂੰ ਘਰ ਵਾਲੇ, ਇਹਨਾਂ ਲਾਡ ਨਾਲ ਰੱਖਿਆ ਕਿ ਆਪ ਤੁਸੀਂ ਜਾਓਗੇ ਤੇ ਗੇਟ ਤੇ ਤੇ ਮੈਂ ਸਭ ਕੁਛ ਮਿਲੇਗਾ, ਤੁਸੀਂ ਥੋੜ੍ਹਾ ਜਿਹਾ ਪਹਿਲੇ ਨਿੱਘੇ ਹੋਵੋ, ਹਾਲੇ ਤੁਹਾਨੂੰ ਨਹੀਂ ਨਹੀਂ ਨਿੱਘਾ ਹੁੰਦਾ ਫਿਰ ਨੀਂਦ ਆ ਜਾਂਦੀ ਹੈ। ਤੁਸੀਂ ਵੀ ਤੇ ਦੱਸ ਰਹੇ ਭੁੱਖ 'ਚ ਨਹੀਂ ਆਉਂਦੀ ਭਾਈ, ਭੁੱਖ 'ਚ ਨਹੀਂ ਨੀਂਦ ਆਉਂਦੀ। ਤੈਨੂੰ ਪਰਸੋਂ ਤੈਨੂੰ ਖਾ ਕੇ ਨਹੀਂ ਸੀ ਆਉਂਦੇ, ਕਹਿੰਦਾ ਬਹੁਤਾ ਖਾ ਬੈਠਾ। ਅੱਛਾ ਭਾਅ ਜੀ ਇੱਕ ਗੀਤ ਬੜਾ ਅੱਛਾ ਸੀ, ਇਸ ਟਾਈਮ ਸਾਰੇ ਲੋਕ ਹੀ ਗਾ ਰਹੇ ਨੇ ਉਹਨੂੰ, ਬੜੇ ਬੜੇ ਫੋਕ ਗਾਉਣ ਵਾਲਿਆਂ ਨੇ ਗਾਏ ਨੇ, ਲਾਈ ਬੇਕਦਰਾਂ ਨਾਲ ਯਾਰੀ ਭਾਅ ਜੀ ਦੀ ਹੈ, ਜ਼ਰਾ ਉਹ ਥੋੜ੍ਹਾ ਜਿਹਾ ਸੁਣਾ ਦਿਓ। ਅਤੇ ਨੈਣਾ ਚੜੀ ਖੁਮਾਰੀ ਕਾਲੇ ਰੂਪ ਤਿਆਰ ਡੰਗਣ ਨੂੰ ਉਹਦੇ ਹੱਥ ਵਿੱਚ ਹੁਸਨ ਕਟਾਰੀ ਲਾਈ ਬੇਕਦਰਾਂ ਨਾਲ ਯਾਰੀ ਲਾਈ ਬੇਕਦਰਾਂ ਨਾਲ ਯਾਰੀ ਤੇ ਟੁੱਟ ਗਈ ਤੜਕ ਕਰ ਹੋ ਬੱਲੇ ਬੱਲੇ ਵੇ ਟੁੱਟ ਗਈ ਤੜਕ ਕਰ ਓ ਲਾਈ ਬੇਕਦਰਾਂ ਨਾਲ ਯਾਰੀ ਤੇ ਟੁੱਟ ਗਈ ਤੜਕ ਕਰ ਹੋ ਬੱਲੇ ਬੱਲੇ ਵੇ ਟੁੱਟ ਗਈ ਤੜਕ ਕਰਕੇ ਬਚਪਨ ਗਿਆ ਜਵਾਨੀ ਆਏ ਬਚਪਨ ਗਿਆ ਜਵਾਨੀ ਆਏ ਉਹ ਗੱਲਾਂ ਸੂਹੇ ਰੰਗ ਬਣਾਏ ਗੱਲਾਂ ਸੂਹੇ ਰੰਗ ਬਣਾਏ ਬੇ ਪੀਨ ਮਾਹੀ ਦੀ ਝੂਟਣ ਆਈਆਂ ਮਸਤ ਅਲੜ ਮੁਟਿਆਰਾਂ ਉਹ ਵਾਰੋ ਵਾਰੀ ਪੀਂਗ ਝੁਟੇਵਣ ਕਰ ਕਰ ਨਾਦ ਹਜ਼ਾਰਾਂ ਜਦੋਂ ਆਈ ਤਤੜੀ ਦੀ ਵਾਰੀ ਹੈ ਤੇ ਟੁੱਟ ਗਈ ਤੜਕ ਕਰਕੇ ਓ ਲਾਈ ਗਏ ਕਦਰਾਂ ਯਾਰੀ ਤੇ ਟੁੱਟ ਗਈ ਤੜਕ ਕਰਕੇ ਬੇਟੇ ਸਾਰੀ ਕਰਤੇ
ਸਰਮਾਇਆ ਮੁਲਕ ਦਾ ਇਸ ਤਰ੍ਹਾਂ ਨਹੀਂ ਦੇਈਦੀ ਹੁੰਦੀ ਨਾਲ 10 ਰੁਪਏ ਲੈ ਕੇ ਪੁੱਛ ਉਹ ਯਾਰ ਤੁਹਾਡੇ ਸਾਹਮਣੇ ਉਹ ਮੇਰੀ ਜਾਨ ਉਹ ਬੈਠ ਤੋ ਅੱਛਾ ਅੱਛਾ ਬੈਠ ਪਾ ਸਾਹਿਬ ਮੇਰੀ ਗੱਲ ਸੁਣੋ ਮੈਂ ਰੀਅਲੀ ਇਹ ਗੱਲ ਕਰ ਰਿਹਾ ਵਾਂ ਇਸ ਤਰ੍ਹਾਂ ਨਹੀਂ ਚੱਲਦਾ ਹੁੰਦਾ ਚੱਲ ਉਹ ਤੇ ਫੜ ਲੈ ਠੰਡੀ ਹੋ ਜਾਏਗੀ ਯਾਰ ਮੈਂ ਕਿਉਂ ਫੜ ਲਾਂ ਚਲੋ ਵਾਪਸ ਕਿਆ ਕਰ ਰਹੇ ਹੋ ਭਾਈ ਇਤਨਾ ਬੜਾ ਸਟਾਰ ਹਮਾਰੇ ਘਰ ਆਇਆ ਹੁਆ ਹੈ ਇਹਦੇ ਤੇ ਕੁਛ ਰੱਖ ਕੇ ਲਿਆਓ ਦੇਖੋ ਨਾ ਮਸਤਲ ਮੁਟਿਆਰਾ ਉਹ ਮੈਂ ਸਿਰਫ ਇਹਦੇ ਵਾਸਤੇ ਮੰਗਾਇਆ ਸੀ ਬਾਰੋ ਵਾਰੀ ਪੀਂਗ ਝੂਠੇ ਵਣ ਮਸਤਲ ਮੁਟਿਆਰਾ ਤੁਸੀਂ ਪਤਾ ਨਹੀਂ ਕੀ ਕਰਨ ਦੇ ਅਸੀਂ ਤੁਹਾਡੇ ਵਾਸਤੇ ਕਸੀਦੇ ਗਾਇਆ ਵੇ ਤੇ ਮੈਨੂੰ ਗਾਣਾ ਚਾਹੀਦਾ ਸੀ ਲਾਈ ਬੇਕਦਰਾਂ ਨਾਲ ਯਾਰੀ ਤੁਸੀਂ ਦੇਖੋ ਵੀ ਉਹ ਪੜ੍ਹੇ ਲਿਖੇ ਬੱਚੇ ਆ ਤੁਹਾਡੇ ਤੋ ਖਾਣਾ ਇੰਜ ਸਰਵ ਕਰੀਦਾ ਵਾ ਵੀ ਉਹ ਪੋਣਾ ਬਣਾ ਕੇ ਰੋਟੀ ਦਾ ਹੀ ਲੈ ਕੇ ਆ ਰਿਹਾ ਵਾ ਤੇ ਫਿਰ ਇਹ ਦੇਖੋ ਇਸ ਵੇਲੇ ਜੋ ਉਸ ਕਲਚਰ ਦਾ ਗਾਣਾ ਹੋ ਰਿਹਾ ਨਾ ਇਹੀ ਕਲਚਰ ਆ ਮੈਂ ਦੱਸ ਰਿਹਾ ਬੱਚਾ ਸਾਡਾ ਕੰਮ ਵਾਲਾ ਉਹ ਸੁਣ ਤੇ ਲਓ ਮੇਰੀ ਅੱਜ ਸੁਣ ਲਓ ਕੰਮ ਵਾਲਾ ਬੱਚਾ ਸਾਡਾ ਨਾ ਉਹ 7-8 ਵਜੇ ਉਹ ਲੰਗਰ ਕਰਕੇ ਸਾਰਾ ਕੁਛ ਚਲੇ ਜਾਂਦਾ ਹੁਣ ਇਹਨਾਂ ਨੇ ਕਦੀ ਬੇਟੇ ਸਾਥ ਅੱਜ ਤੱਕ ਬੇਟਾ ਪਲੇਟ ਤੇ ਰੱਖ ਕੇ ਲੈ ਉੱਤੇ ਪਿਆਜ਼ ਪਾਵਾਂ ਰੱਖ ਲੈ ਹਾਂਜੀ ਭਾਜੀ ਭਾਅ ਜੀ ਦੇਖੋ ਰਿਜ਼ਕ ਹੈਗਾ ਰਿਜ਼ਕ ਨੂੰ ਇੰਜ ਨਹੀਂ ਕਰਨਾ ਜਿੱਦਾਂ ਤਫੈਲ ਨਿਆਜ਼ੀ ਸਾਹਿਬ ਕਹਿੰਦੇ ਨੇ ਕਿ ਪੁੱਤਰ ਮੈਂ ਤਾਂ ਰੋਟੀ ਦੇ ਉੱਤੇ ਹਮੇਸ਼ਾ ਸਾਲਣ ਪਾ ਕੇ ਅਤੇ ਖਾਧਾ ਉਹਦਾ ਹੋਰ ਹੀ ਮਜ਼ਾ ਯਾਰ ਸਾਡੇ ਗੁਰੂ ਦੀ ਗੱਲਾਂ ਜੇ ਸਾਹਿਬ ਨੇ ਪਤਾ ਨਹੀਂ ਕਿਸ ਗੱਲ ਕੀਤੀ ਉਹ ਮਹਿੰਦੀ ਸਾਹਿਬ ਬਾ ਖੁਦਾ ਮੈਂ ਤੁਹਾਨੂੰ ਸਹੀ ਦੱਸਣਾ ਹੈ ਇੱਕ ਦਿਨ ਬੜੇ ਮੂਡ ਸੀ ਕਹਿੰਦੇ ਯਾਰ ਉਹ ਬਾਤ ਬਾਬਰ ਐਸੇ ਕਿ ਉਹ ਜੋ ਪਿਆਜ਼ ਹੋਤਾ ਹੈ ਨਾ ਉਸੀ ਵਕਤ ਨਿਕਾਲ ਕੇ ਤੋ ਰੋਟੀ ਕੇ ਉੱਪਰ ਉਸਕੋ ਤੋੜ ਕੇ ਰੱਖ ਕੇ ਖਾਣੇ ਕਾ ਜੋ ਜੋ ਮਜ਼ਾ ਆਇਆ ਹੁਆ ਹੈ ਜ਼ਿੰਦਗੀ ਕਿਆ ਯਾਰ ਉਹ ਤਾਂ ਦੌੜ ਅਬ ਕਹਾ ਉਹ ਚੀਜ਼ਾਂ ਨਹੀਂ ਮਿਲਤੀ ਉਸ ਤਰ੍ਹਾਂ ਕੀ ਚੀਜ਼ਾਂ ਮਤਲਬ ਇਹ ਅਸੀਂ ਕੋਈ ਤੁਹਾਡੀ ਉਹ ਨਹੀਂ ਕਰ ਰਹੇ ਅਸੀਂ ਤਾਂ ਆਪਣੇ ਬਜ਼ੁਰਗਾਂ ਨੂੰ ਯਾਰ ਸਾਹਿਬ ਮਹਿੰਦੀ ਹਸਨ ਨੇ ਜੇ ਕਹਿ ਹੀ ਦਿੱਤਾ ਵਾ ਤਾਂ ਤੁਸੀਂ ਹੁਣ ਉਸ ਗੱਲ 'ਤੇ ਬੰਦ ਹੋ ਜਾਣਾ ਸ਼ੈ ਮੰਗਾ ਲਓ ਮੇਰੇ ਵਾਸਤੇ ਕੋਈ ਫਾਸਟ ਫੂਡ ਮੰਗਾ ਲਓ ਬੇਟਾ ਉੱਥੋਂ ਕੋਈ ਪੀਜ਼ਾ ਆਰਡਰ ਕਰ ਦਿਓ ਕੋਈ ਪੀਜ਼ਾ ਪਾਸਤਾ ਮੰਗਾ ਲਓ ਉਹ ਜਿਹਾ ਗਾਰਡ ਆਪਣਾ ਆ ਗਿਆ ਲੈ ਕੇ ਬੰਦੂ ਗੇਟ ਦੇ ਬਾਹਰ ਖੜਾ ਉਹਨੂੰ ਬੁਲਾ ਲਿਆ ਉਹ ਕਹਿੰਦੇ ਕੁਛ ਚੀਜ਼ ਮੰਗਾਓ ਉਹ ਯਾਰ ਤੁਸੀਂ ਬੈਠੋ ਤੁਸੀਂ ਮੈਂ ਕੋਈ ਚੀਜ਼ ਮੰਗਾਵਾਂ ਉਹਨੂੰ ਮਾਰਕੀਟ ਭੇਜਾਂ ਯਾਰ ਤੁਸੀਂ ਤਾਂ ਹੋਰ ਪਾਸੇ ਲੈ ਗਏ ਆ ਉਹ ਗੱਲ ਉਹਦੇ ਕੋਲ ਹੁੰਦੀ ਆ ਮੈਂ ਤੁਹਾਡੇ ਵਾਸਤੇ ਨਹੀਂ ਮੈਂ ਕਿਹਾ ਮਾਰਕੀਟ ਭੇਜਾਂ ਉਹਨੂੰ ਕਹੋ ਉੱਥੇ ਜਾ ਕੇ ਚਰਗਾ ਲੈ ਦੇ ਵਾਸਤੇ ਯਾਰ ਚਰਗਾ ਕਿਆ ਨਹੀਂ ਉਹ ਨਹੀਂ ਖਾਂਦੇ ਚਰਗਾ ਨਹੀਂ ਖਾਂਦੇ ਯਾਰ ਕੋਈ ਸ਼ਾਇਦ ਆਉਣ ਦੇ ਯਾਰ ਰੋਟੀ ਆਈ ਤੂੰ ਟੁਕਰਾਤੀ ਨਹੀਂ ਜੀ ਇਹ ਕੀ ਹੈ ਕਿ ਥੋੜ੍ਹਾ ਬਿਸਮਿਲਲਾ ਕਰਕੇ ਖਾ ਲਈਦਾ ਹੁੰਦਾ ਜੋ ਲੱਭੇ ਇਹ ਰੱਬ ਦਾ ਨਿਜ਼ਾਮ ਆ ਗੱਲ ਕੁਝ ਸੀ ਸਾਰਾ ਕੁਛ ਮਿਲ ਜਾਣਾ ਬੱਚਾ ਚਲੇ ਗਿਆ ਯਾਰ ਤੂੰ ਅੱਛਾ ਜਾਣ ਬੇਟਾ ਇਹ ਵੀ ਸਿੱਖੋ ਮੈਂ ਤੇਰੀ ਮਾਨ ਕਹਾਂਗਾ ਕਿ ਬੱਚੋ ਕੋ ਯੇ ਵੀ ਨਹੀਂ ਬਾਬਰ ਸਾਹਿਬ ਬੱਚੇ ਸੱਚੇ ਨੇ ਦੇਖੋ ਪਲੇਟ 'ਚ ਰੱਖ ਕੇ ਕਿ ਪਲੇਟ ਖਾਣੀ ਉਹਨੇ ਖਾਣੀ ਤਾਂ ਰੋਟੀ ਹੈ ਪ੍ਰੈਜੈਂਟੇਸ਼ਨ ਚੀਜ਼ ਹੁੰਦੀ ਹੈ ਏਡਾ ਵੱਡਾ ਸਟਾਰ ਆਇਆ ਸਾਰੀ ਉਹ ਮੋਟ 'ਚ ਲਵੇਟ ਲਿਆਇਆ ਪਰ ਤਕੋਣ ਕਰਕੇ ਲੈ ਆਇਆ ਇੱਦਾਂ ਖਾਣਾ ਸਰਵ ਕਰੀਦਾ ਅਸਲ 'ਚ ਬਾਹਰੋਂ ਖਾਂਦੇ ਨਾ ਰੋਲ ਪਰਾਠਾ ਵਗੈਰਾ ਖਾਂਦੇ ਨੇ ਬੱਚੇ ਉਹਨਾਂ ਆਤਾ ਪਈਆਂ ਰੋਲ ਪਰਾਠਾਈ ਕਰਕੇ ਇਕੱਠਾ ਕੀਤਾ ਮੂੰਹ 'ਚ ਪਾਇਆ ਅਤੇ ਉਹਦੇ ਪਰਾਠੇ ਦੇ ਵਿੱਚ ਕੁਛ ਹੁੰਦਾ ਇਹਦੇ ਸਾਦਾ ਪਰਾਠਾ ਇਕੱਲੀ ਉਹਦੇ ਵਿੱਚ ਕੁਛ ਹੈਗਾ ਸੀ ਤੂੰ ਦੇਖਿਆ ਕੁਛ ਉਹਦੇ ਅਤੇ ਇਹਦੇ ਵਿੱਚ ਕੀ ਮਤਲਬ 6 ਗੋਲੀਆਂ ਰੱਖ ਹੁੰਦਾ ਬਦਲੂ ਕੇ ਤੂੰ ਖਾ ਤਾਂ ਸਹੀ ਭੁੱਖ ਤਾਂ ਮਰੇ ਯਾਰ ਕਿਸੇ ਤਰੀ ਉੱਤੋਂ ਪਾਣੀ ਪੀ ਲਾ ਨਹੀਂ ਖਾਨ ਸਾਹਿਬ ਠੀਕ ਆ ਤੁਸੀਂ ਹੁਣ ਖਾਨ ਸਾਹਿਬ ਜਿਹੜੇ ਕਹਿੰਦੇ ਵੀ ਸਾਨੂੰ ਹਵਾਈ ਚੀਜ਼ਾਂ ਨੇ ਸੁਣਿਆ ਸੁਬਾਹ ਉੱਠੇ ਉੱਥੇ ਕਿਹੜਾ ਨਾਸ਼ਤਾ ਸੀ ਕੱਖ ਵੀ ਨਹੀਂ ਕਿੱਡੇ ਵੱਡੇ ਕਲਾਕਾਰ ਸੀ ਉਸ ਤਰ੍ਹਾਂ ਹੀ ਉਹ ਘਰ ਚਲੇ ਗਏ ਫਨਕਾਰ ਦੀ ਲਾਈਫ ਇਹ ਕਿ ਕਦੇ 7 ਸਟਾਰ ਉਹ ਨਹੀਂ ਲਾਈਫ ਸਟੇਬਲ ਭੁੱਖਿਆ ਮਰਨਾ ਲਾਈਫ ਆ ਮੈਂ ਫਨਕਾਰ ਨਹੀਂਗਾ ਨਹੀਂ ਮੈਂ ਇਸ ਵੇਲੇ ਦੇਖੋ ਜਿੰਨਾ ਕੋ ਬੈਠੇ ਆ ਨਾ ਇੱਥੇ ਨਹੀਂ ਕਹਿਣਾ ਕਿ ਮੈਂ ਵੀ ਫਨਕਾਰ ਆ ਚੁੱਪ ਕਰ ਇਹ ਫਨਕਾਰ ਨਹੀਂ ਹੈ ਇਹ ਸਟਾਰ ਹੈ ਸਟਾਰ ਆਪ ਗੱਲ ਨੂੰ ਫਾਲੋ ਜਿਹੜਾ ਇੱਥੇ ਲਾਈਦਾ ਇਹ ਫਨਕਾਰ ਤੇ ਹੋਰ ਚੀਜ਼ ਹੁੰਦੇ ਨੇ ਇਹ ਸਟਾਰ ਆਦਮੀ ਹੈਗਾ ਇਹ ਕੀ ਚੀਜ਼ ਹੈ ਦੱਸ ਵੀ ਕੀ ਚੀਜ਼ ਹੈ